मुकदमे दर्ज किए जाएंगे। इस मुख्यमंत्री ने रात 9 बजे तो लेकर सवेरे 5 बजे तक नाइट कर्फ्यू जो कि अज तक 12 जिले तक ही महदूद सी दा दायरा बताते हुए इस पूरे सूबे में लागू करने का ऐलान किया है। इस ही अंतिम रस्म दाह संस्कार विह मौके होने वाले अंदरूनी इकट्ठ लिए व्यक्तियों की गिनती 50 और बाहरी इकट्ठ लिए यह गिनती 100 तक सीमित करने भी हुक्म दिए ने। हरियाणा सरकार ने एक नवा फरमान जारी किया है। इस बार बिजली खपतकार मौजूदा बिजली बिल के 4 महीने का एडवांस बिल भी अदा करना होगा। यह रकम सिक्योरिटी वजह अदा की जानी है जो कि विभाग खपतकार तो उदो ही सिक्योरिटी लेता है जो खपतकार बिजली का मीटर मिलता है। हम बिजली विभाग ने अपने पूरे साल के बिजली बिलों की औसतन तो लैके 4 महीने तक की औसतन रकम खपतकार तो सिक्योरिटी वजह लैन का फैसला किया है। इस महीने बिजली रकम के बिलों के रकम जोड़ी गई है। बठिंडा विखे बुधवार को पंजाब के खजाना मंत्री मनप्रीत सिंह बादल के दफ्तर का बीजेपी महिला मोर्चा वालों घिराव किया गया। उन्होंने पंजाब सरकार के खिलाफ नारेबाजी करते हुए कहा कि इतों के विधायक के खजाना मंत्री मनप्रीत सिंह बादल को असी चूड़ियां देन आए हैं। घिराव करन आईयां बीजेपी महिला मोर्चा दीआं औरतां ने कहा कि पंजाब च अज बलात्कार के महिलावां दे नाल अजिहियां घटनावां वापर रही ने जो कि बहुत निंदनयोग ने। बीते कुछ दिन पहला साढ़े विधायक से भी कांग्रेस के कुछ शरारती गुंडे अंसरां ने हमला किया जो कि बहुत गलत है। औरतों ने कहा कि प्रदर्शन करना हर एक व्यक्ति का हक है जिसनों लैके अज इतों के विधायक को चूड़ियां देना है। दूजे पास भारतीय किसान यूनियन एकता सिद्धूपुर वालों भी घिराव किया गया जिथे उन्होंने नारेबाजी करते हुए कहा कि बेशक ये अज महिला मोर्चा बीजेपी चूड़ियां देने आई हैं पर पहला ये चूड़ियां मोदी को दे के आ। उन्होंने कहा कि असं कांग्रेस का पक्ष नहीं करते उन्होंने दोवों की एको गल है सगो असं ये कहना चाहते हैं कि ये चूड़ियां मोदी के यारा दे। उन्होंने कहा कि यह प्रोग्राम बगैर दस रखा गया है असं भी जल्द घेराव करा। सेहत मंत्री बलबीर सिंह सिद्धू अब सचखंड श्री हरिमंदर साहब के नतमस्तक हुए जिते उन्होंने सचखंड श्री हरिमंदर साहब विखे पहुंच के सरबत पर अरदास की। इस मौके से उन्होंने कहा कि कोरोना महामारी का दूसरा चरण बहुत ही खतरनाक है जिसके कारण लोगों को इसके बारे पता होना चाहिए। श्रोमणी अकाली द्वारा आयोजित की जा रही रैलियों बारे उन्होंने कहा कि सुखबीर सिंह बादल कोता अमेरिका तो ट्रंप वाली वैक्सीन लगा के आए सन और हुण रैलियों के नाम से लोगों का इकट्ठ करके लोगों को कोरोना का शिकार बना रहे हैं। गलत की कि किस तरह वैक्सीन हो रही है किस सैंपलिंग हो रही है टेस्ट हो रही है इनू आप कि वे पद्धर करना ता कि जो इस वे बहुत हाईएसट रेट है पॉजिटिविटी का वनू घटाया जाए। लगता है लोगों मन खौफ है कि लॉकडाउन दोबारा आएगा कि नहीं लोगों के मन च खौफ तो है। तुम देखो आप गुरु घर खड़े हैं तो किन्ने परसेंट लोगों ने मास्क पाया हो तो ये चीज़ जी लापरवाही जी सू नुकसान पहुँचा रही है। कोई लॉकडाउन वाली गल है नहीं गी लेकिन असं ये कंट्रोल करेंगे असं अपनी सैंपल के टैसटिंग ट्रेसिंग वा देंगे ता कि मैक्सिमम लोगों लभ के डिटेक्ट करके उन्होंने इलाज किया जा सके। दूजी गल ये जी वैक्सीन है वनू असी कोई 2-2.5 लाख के करीब लैके जाव पर डे की ਤਾਂ ਕਿ ਜਲਦੀ ਜਲਦੀ ਸਾਰੀ ਜਿਹੜੀ ਪਾਪੂਲੇਸ਼ਨ ਕਵਰ ਕੀਤੀ ਜਾ ਸਕੇ। ਹਰਸ਼ਵਰਧਨ ਹੋਣਾ ਦਾ ਬਿਆਨ ਆਇਆ ਜੀ ਉਹ ਕਹਿੰਦੇ ਕਿ ਜਿਹੜੇ ਬਾਰਡਰ ਤੇ ਬੈਠੇ ਕਿਸਾਨ ਹੈ ਉਹਨਾਂ ਕਰਕੇ ਬਹੁਤ ਜ਼ਿਆਦਾ ਕਰੋਨਾ ਵਾਇਰਸ ਜਿਹੜਾ ਫੈਲ ਰਿਹਾ ਜੀ ਔਰ ਪੰਜਾਬ 'ਚ ਲੋਕਲ ਬੋਡੀਜ਼ ਦੀਆਂ ਜਿਹੜੀਆਂ ਇਲੈਕਸ਼ਨ ਉਹਨਾਂ ਨੂੰ ਇਹ ਪੁੱਛਣਾ ਚਾਹੀਦਾ ਸੀ ਤੁਹਾਨੂੰ ਕਿ ਵੀ ਉਹ ਕਿਹਦੀ ਬਦੌਲਤ ਕਿਹਦੇ ਕਰਕੇ ਬੈਠੇ ਆ ਉਹਨਾਂ ਨੂੰ ਬਿਠਾਉਣ ਲਈ ਕਿਹੜੇ ਬੰਦਿਆਂ ਨੇ ਬੈਠਣ ਲਈ ਮਜਬੂਰ ਕਿਹਨੇ ਕੀਤਾ। ਜੇਕਰ ਇਹ ਕਾਲੇ ਕਾਨੂੰਨ ਨਾ ਲੈ ਕੇ ਆਉਂਦੇ ਤਾਂ ਕਿਸਾਨਾਂ ਦਾ ਲੋੜ ਹੀ ਨਹੀਂ ਸੀ ਜਾਣ ਦੀ। ਕਿਸਾਨ ਤਾਂ ਆਪਣੇ ਘਰੇ ਕੰਮ ਕਰ ਰਹੇ ਸੀਗੇ ਉਹਨਾਂ ਨੇ ਤਾਂ ਆਪ ਜਿਹੜਾ ਸਾਰਾ ਪੰਜਾਬ ਦਾ ਮਾਹੌਲ ਹੈ ਸੈਂਟਰ ਗੌਰਮੈਂਟ ਨੇ ਖਰਾਬ ਕੀਤਾ। ਜੇ ਸੈਂਟਰ ਗੌਰਮੈਂਟ ਚਾਹੁੰਦੀ ਤਾਂ ਅੱਜ ਉਹਨਾਂ ਨੂੰ 5 ਮਹੀਨੇ ਤੋਂ ਉੱਤੇ ਸਮਾਂ ਹੋ ਕੇ ਬੈਠੇ ਨੂੰ ਹੋ ਗਿਆ ਅਤੇ ਤਕਰੀਬਨ ਆਲਮੋਸਟ ਸਾਲ ਦੇ ਕਰੀਬ ਐਡਮਿਸ਼ਨ ਚੱਲਦੀ ਨੂੰ ਹੋ ਗਿਆ ਤਾਂ ਉਹ ਫੈਸਲਾ ਆਪਣੇ ਵਾਪਸ ਲੈਣੇ ਚਾਹੀਦੇ ਸੀ ਅਤੇ ਸ਼ਾਇਦ ਉੱਥੇ ਲੋਕ ਨਾ ਬੈਠਦੇ। ਅਕਾਲੀ ਦਲ ਪੋਲੀਟੀਕਲ ਰੈਲੀਆਂ ਕਰ ਰਿਹਾ ਜੀ ਉੱਥੇ ਕੋਈ ਉਹਨਾਂ ਨੂੰ ਕੋਰੋਨਾ ਦਾ ਖਤਰਾ? ਦੇਖੋ ਜੀ ਅਕਾਲੀ ਦਲ ਤਾਂ ਕੱਲ੍ਹ ਤੋਂ ਬਾਅਦ ਕੋਈ ਬੰਦਾ ਸਿਆਸੀ ਪਾਰਟੀ ਜਿਹੜੀ ਵੀ ਪੋਲੀਟੀਕਲ ਕੋਈ ਪਾ ਕਰੇਗੀ ਉਹ 'ਤੇ ਵਗੈਰਾ ਪਾਬੰਦੀ ਲੱਗ ਜਾਣੀ ਕੱਲ੍ਹ ਨੂੰ। ਬਿਲਕੁਲ ਡੈਫੀਨੇਟਲੀ ਹੋਏਗੀ ਜਿਹੜਾ ਬੰਦਾ ਵਾਇਲੇਸ਼ਨ ਕਰੇਗਾ ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਅਕਾਲੀ ਦਲ ਵਾਲੇ ਇਹ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਵਾਇਲੇਸ਼ਨ ਪਹਿਲੀ ਗੱਲ ਤਾਂ ਜਿਹੜੀ ਆਪਣੇ ਪਹਿਲਾਂ ਅਸੀਂ ਪਾਬੰਦੀਆਂ ਨੇ ਉਹਦੀ ਕਰ ਰਹੇ ਨੇ
दूसरी दूजी गल कि उन्होंने लोगों के जोड़े वर्कर ने बेचारे जो इनोसेंट लोग ने उन्होंने लाइफ ना खिलवाड़ कर रहे हैं। जाने कि कोई सुखबीर सिंह बादल अमरीका का पढ़िया होया अमरीका च लखां लोग इहदी भेटा चढ़ गए। तो दूजी गल ये हैगी है कि भी उन्होंने ना स्टेज पर मास्क होंगे उन्हें आप तो ट्रंप वाली दवाई लवा ली है तो बाकी जो हज़ार तादाद सारे पंजाब को इकट्ठे करके करके लेके आता है उन्होंने बेचारे का क्यों नुकसान कर रहे हैं। इसलिए अज उन्होंने जिहड़े दूजे पार्टी में तुहाडे राही अपील करनी चाहुंदा कि उन्होंने अपने ये जिहड़े प्रोग्राम रद्द करने चाहिए ने पहला लाइफ है फिर सब कुछ है। बिल्कुल नहीं जी कांग्रेस पार्टी ने अपने सारी एक्टिविटियां पोस्टपोन की हुई ने। मैं किसानों को अपील यही करनी चाहूँगा भी उन्होंने मास्क पा के रखे प्रकॉशन लैन पूरे ठीक है। हाँ जी नाइट करफ्यू लाता नाइट करफ्यू लाना जरूरी सी कारण से जी रात को माइग्रेंट लोग आते हैं सोशल एक्टिविटी या होर होंगे ने सारिया बंद हो जा रही है। लॉकडाउन लाने भी कोई नहीं कोई नहीं लेकिन अकाली दल कह रहे कि रात में क्यों करोना बाहर निकलता जी सवेर वाले क्यों नहीं गल इदा हैगी कि दिने करोना वो ले फिरते हैं सारा दिन करोना रात में जो साढ़े आम तौर पर शहर लोगों बड़े शहरों में जो करफ्यू लाए गए हैं क्यों लाए गए हैं क्योंकि उत्थे रात में ब्याह शादियां या होर जो फंक्शन लेट आवर तक चलते हैं या होटलों से या रेस्टोरेंट के हाथों के मॉल के लेट आवर तक लोग घूमते रहते हैं तो उतो ज़्यादा बीमारी फैलने का खतरा है। मजदूर मुक्ति मोर्चा पंजाब वालों मानसा जिले के पिंड उबा के किसी कारण बिजली महकमे द्वारा दलित परिवार का बिजली कनैक्शन कटे जाने का विरोध किया गया और कनैक्शन दोबारा जोड़ दिया गया। इस मौके से मौजूद पिंड वासियों ने की कहा आओ देखते हैं। ਮੋਰਚਾ ਪੰਜਾਬ ਵੱਲੋਂ ਐਲਾਨ ਕੀਤਾ ਹੋਇਆ ਵੀ ਜਿਹੜੀ ਪੰਜਾਬ ਸਰਕਾਰ ਦੀ ਆੜ ਦੇ ਵਿੱਚ ਬਿਜਲੀ ਬੋਰਡ ਮਹਿਕਮਾ ਮਜ਼ਦੂਰਾਂ ਦੀਆਂ ਤਾਰਾਂ ਕੱਟ ਰਿਹਾ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਐਲਾਨ ਹੈ ਵੀ ਜਿੱਥੇ ਵੀ ਕੋਈ ਬਿਜਲੀ ਬੋਰਡ ਮਹਿਕਮੇ ਦਾ ਅਧਿਕਾਰੀ ਤਾਰਾਂ ਕੱਟਦਾ ਤਾਰਾਂ ਲਾਓ। ਇਸ ਸਰਕਾਰ ਨੇ ਕਰੋਨਾ ਦੀ ਆੜ ਦੇ ਵਿੱਚ ਲੋਕਾਂ ਨੂੰ ਘਰੇ ਤਾੜ ਕੇ ਰੱਖਿਆ ਹੋਇਆ ਹੈ ਲੋਕਾਂ ਦੇ ਮੂੰਹਾਂ 'ਤੇ ਸਿੱਕੜੇ ਚੜ੍ਹਾਏ ਹੋਏ ਹੈ ਵੀ ਕੋਈ ਵੀ ਕਿਸੇ ਵੀ ਕਿਸਮ ਦਾ ਪ੍ਰਕਾਰ ਦਾ ਸਰਕਾਰ ਦਾ ਇਹ ਵਿਰੋਧ ਨਾ ਲੋਕ ਕਰ ਸਕਣ। ਇਹ ਹੁਣ ਬਿਜਲੀ ਬੋਰਡ ਦੇ ਅਧਿਕਾਰੀ ਆਪਣੇ ਪਿੰਡ ਟੁੱਬੇ ਤੋਂ ਤਾਰ ਕੱਟ ਗਏ ਸੀ। ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਐਲਾਨ ਕੀਤਾ ਹੋਇਆ ਅਸੀਂ ਇਹਨਾਂ ਦੀ ਤਾਰ ਲਾ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਲੇਰਕੋਟਲਾ ਨਗਰ ਕੌਂਸਲ ਮਲੇਰਕੋਟਲਾ ਦੇ ਪ੍ਰਧਾਨ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨੀ ਚੋਣ ਅੱਜ ਨਗਰ ਕੌਂਸਲ ਮਲੇਰਕੋਟਲਾ ਦੀ ਮੀਟਿੰਗ ਹਾਲ ਵਿੱਚ ਐਸ ਡੀ ਐਮ ਮਲੇਰਕੋਟਲਾ ਟੀ ਵੈਨੇਬ ਆਈ ਏ ਐਸ ਦੀ ਕਨਵੀਨਰਸ਼ਿਪ ਹੇਠ ਕੀਤੀ ਗਈ। ਇਸ ਵਿੱਚ ਸਥਾਨਕ ਵਿਧਾਇਕਾਂ ਅਤੇ ਕੈਬਨਿਟ ਮੰਤਰੀ ਮੈਡਮ ਰਈਆ ਸੁਲਤਾਨਾ ਅਤੇ ਆਮਗੜ੍ਹ ਦੇ ਵਿਧਾਇਕ ਸਰਦਾਰ ਸੁਰਜੀਤ ਸਿੰਘ ਧੀਮਾਨ ਵੀ ਖਾਸ ਤੌਰ 'ਤੇ ਇਸ ਮੀਟਿੰਗ ਵਿੱਚ ਪਹੁੰਚੇ। ਇਸ ਮੌਕੇ ਨਵੇਂ ਚੁਣੇ ਗਏ ਕੌਂਸਲਰਾਂ ਨੂੰ ਸਹੁੰ ਚੁਕਾਈ ਗਈ। ਕੁੱਲ 33 ਕੌਂਸਲਰਾਂ ਵਿੱਚੋਂ 32 ਕੌਂਸਲਰ ਮੀਟਿੰਗ ਵਿੱਚ ਹਾਜ਼ਰ ਰਹੇ ਜਦੋਂ ਕਿ ਆਮ ਆਦਮੀ ਦੇ ਨਾਲ ਸੰਬੰਧਿਤ ਵਾਰਡ ਨੰਬਰ 26 ਦਾ ਕੌਂਸਲਰ ਸ਼੍ਰੀਮਤੀ ਜੁਵੈਦਾ ਅੱਜ ਮੀਟਿੰਗ 'ਚੋਂ ਗੈਰ ਹਾਜ਼ਰ ਰਹੀ। ਕਾਂਗਰਸ ਪਾਰਟੀ ਵੱਲੋਂ ਨਗਰ ਕੌਂਸਲ ਦੀ ਪ੍ਰਧਾਨਗਰੀ ਨਸ਼ੀਨ ਅਸ਼ਰਫ ਦਾ ਨਾਂ ਕੈਬਨਿਟ ਮੰਤਰੀ ਮੈਡਮ ਰਈਆ ਸੁਲਤਾਨਾ ਨੇ ਪੇਸ਼ ਕੀਤਾ। ਇਸ ਦੀ ਤਾਜ ਦੇ ਕੌਂਸਲਰ ਮਨੋਜ ਉੱਪਲ ਨੇ ਕੀਤੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨਗਰੀ ਬੀਬੀ ਹਰਜਾਨ ਦਾ ਨਾਂ ਕੌਂਸਲਰ ਸ਼ਾਕਿਬ ਅਲੀ ਰਾਜਾ ਨੇ ਪੇਸ਼ ਕੀਤਾ। ਇਸ ਦੀ ਤਾਜ ਮੁਹੰਮਦ ਨਜ਼ੀਰ ਨੇ ਕੀਤੀ। ਪ੍ਰਧਾਨਗਰੀ ਦੋਵੇਂ ਉਮੀਦਵਾਰਾਂ ਦਰਮਿਆਨ ਪਈਆਂ ਵੋਟਾਂ ਵਿੱਚ ਕਾਂਗਰਸ ਉਮੀਦਵਾਰ ਨਸ਼ੀਨ ਅਸ਼ਰਫ 23 ਵੋਟਾਂ ਪਈਆਂ ਜਦਕਿ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਹਰਜਾਨ ਨੂੰ ਸਿਰਫ 8 ਵੋਟਾਂ ਹੀ ਮਿਲੀਆਂ। ਮੱਦੇਨਜ਼ਰ ਰੱਖਦੇ ਹੋਏ ਫੈਸਲਾ ਲਿੱਤਾ ਔਰ ਮੈਂ ਇਸ ਮਾਮਲੇ ਚ ਬਹੁਤ ਖੁਸ਼ ਹਾਂ। ਸ਼ਹਿਰ ਦੇ ਵਿੱਚ ਜਿਵੇਂ ਕਿ ਪਹਿਲਾਂ ਰੈਗੂਲਰ ਜਮਾਲਪੁਰੇ ਮਿਲੀ ਆ ਪ੍ਰਧਾਨਗੀ ਘੁੰਮਸੀ ਨੂੰ ਵੀ ਜ਼ੋਰ ਦਿੱਤੀ ਔਰ ਜ਼ਰੂਰਤ ਸੀ। ਬਹੁਤ ਅੱਛਾ ਫੈਸਲਾ ਹਾਈਕਮਾਨ ਦਾ ਭੈਣ ਜੀ ਦਾ ਔਰ ਮੈਂ ਇਹਦੇ ਚ ਬਹੁਤ ਖੁਸ਼ ਹਾਂ। ਕੀ ਉਮੀਦ ਹੈ ਵੀ ਸ਼ਹਿਰ ਦੇ ਵਿੱਚ ਜਿਹੜੇ ਤਰੱਕੀਆਤ ਦਾ ਕੰਮ ਚੱਲ ਰਹੇ ਨੇ ਪੂਰੇ ਪਏ ਨੇ? ਬਿਲਕੁਲ ਜਿਹੜੇ ਤੇਜ਼ ਹੋਣਗੇ, ਬਹੁਤ ਤੇਜ਼ ਹੋਣਗੇ ਇਨਸ਼ਾਅੱਲਾ। ਮੁੰਡਾ ਸ਼ਰੀਫ ਆ ਔਰ ਇਨਸ਼ਾਅੱਲਾ ਵੱਧ ਚੜ੍ਹ ਕੇ ਕੰਮ ਕਰੇ। ਜਿਹੜੇ ਇਹ ਸ਼ਹਿਰ ਦੇ ਨੇ ਇੰਨੇ ਕੁ ਮਤਲਬ ਅਮਨ ਪਸੰਦ ਹੋਣ ਕਰਕੇ ਹਰ ਚੀਜ਼ ਦੇ ਵਿੱਚ ਸਹਿਯੋਗ ਦਿੰਦੇ। ਜਦੋਂ ਵੀ ਅਸੀਂ ਕਿਤੇ ਮੰਨ ਲਓ ਤੁਸੀਂ ਪ੍ਰੈਸ ਵਾਲੇ ਹੋ, ਤੁਹਾਨੂੰ ਵੀ ਅਸੀਂ ਕਿਹਾ ਵੀ ਮਤਲਬ ਜਿਹੜਾ ਰੂਲ ਮੁਤਾਬਕ ਜਿੱਦਾਂ ਐਸ ਡੀ ਐਮ ਸਾਹਿਬ ਨੇ ਕਿਹਾ ਵੀ ਉੱਥੇ ਤੁਸੀਂ ਉਸ ਜਗ੍ਹਾ ਤੇ ਰੁਕੋ, ਹੁਣ ਬਤਾਓ ਅੰਦਰ ਜਾਣ। ਹਾਂ ਤੁਸੀਂ ਜੋ ਵੀ ਐਸ ਡੀ ਐਮ ਸਾਹਿਬ ਨੇ ਕਿਹਾ ਤੁਸੀਂ ਉਸ ਚੀਜ਼ ਨੂੰ ਫੋਲੋ ਕੀਤਾ
ਇਹੀ ਸਾਡੀ ਕਾਮਯਾਬੀ ਹੈ ਸਰ, ਲੋਕਾਂ ਦਾ ਸਹਿਯੋਗ ਹੀ ਸਾਡੀ ਕਾਮਯਾਬੀ। ਵੈਸੇ ਇਹ ਠੀਕ ਹੈ, ਵਧੀਆ ਗੱਲ ਹੈ ਜੀ, ਆਪਣਾ ਮਾਣ ਨਾਲ ਹੋ ਗਿਆ ਤੁਹਾਡਾ, ਮਤਲਬ ਕਹਿ ਲਓ ਵੀ ਹੋਲ ਲੈ ਜਾਓ ਜਿਵੇਂ ਵੀ ਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਪੱਤਰਕਾਰ ਭਾਈਚਾਰਾ ਜਿਹੜੇ ਬਾਕੀ ਪਾਰਟੀਆਂ ਦੇ ਆਗੂ ਸੀਗੇ ਅਹੁਦੇਦਾਰ ਸੀਗੇ ਉਹਨਾਂ ਵਿੱਚ ਨਿਰਾਸ਼ਾ ਵੀ ਪਾਈ ਜਾ ਰਹੀ ਹੈ, ਮੇਨ ਗੇਟ ਤੋਂ ਅੰਦਰ ਨਹੀਂ ਆਉਣ ਦਿੱਤਾ। ਮੇਨ ਗੇਟ ਤੋਂ ਸਿਰਫ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਹੋਇਆ ਅੱਜ ਤੱਕ। ਮੇਨ ਗੇਟ ਤੋਂ ਜੋ ਵੀ ਜਿਹੜੇ ਇਸ ਵੇਲੇ ਆਰ ਓ ਨੇ, ਰਿਟਰਨਿੰਗ ਆਫਿਸਰ ਨੇ, ਐਸ ਡੀ ਐਮ ਸਾਹਿਬ ਨੇ, ਉਹਨਾਂ ਨੇ ਸਾਨੂੰ ਲਿਸਟ ਦਿੱਤੀ ਸੀ ਵੀ ਇਹ ਇਹ ਬੰਦੇ ਹੀ ਅੰਦਰ ਆਉਣਗੇ, ਸਿਰਫ ਉਹੀ ਬੰਦੇ ਅੰਦਰ ਆਏ ਆ, ਭਾਵੇਂ ਕੋਈ ਇੰਪਲਾਈ ਹੈ ਜਿਹਦੇ ਕੋਲ ਕਾਰਡ ਵੀ ਨਹੀਂ ਹੈਗਾ ਉਹ ਵੀ ਨਹੀਂ ਅਸੀਂ ਅੰਦਰ ਆਉਣ ਦਿੱਤਾ, ਜਿਹਦੇ ਕੋਲ ਆਈਡੈਂਟੀ ਕਾਰਡ ਨਹੀਂ ਸੀ। ਇਹ ਪ੍ਰੋਗਰਾਮ ਹੈ ਜਿਹੜਾ ਲਾਈਵ ਚੱਲ ਰਿਹਾ, ਤੇ ਸਾਰੇ ਲੋਕ 11:30 ਵਜੇ ਤੋਂ ਜਦੋਂ ਮੀਟਿੰਗ ਸਟਾਰਟ ਹੋਈ ਹੈ ਇਸ ਨੂੰ ਦੇਖ ਰਹੇ ਨੇ। ਤੁਸੀਂ ਹੁਣ ਜਿਹੜਾ ਤੁਹਾਨੂੰ ਇਹ ਮਾਣ ਸਨਮਾਨ ਇੱਥੇ ਦਿੱਤਾ ਗਿਆ ਕਾਂਗਰਸ ਪਾਰਟੀ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹਦੇ ਬਾਰੇ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਤੁਹਾਨੂੰ ਇੰਨਾ ਬਹੁਤ ਵੱਡਾ ਮਾਣ ਦਿੱਤਾ ਜਿਸ ਨੂੰ ਕਹਿੰਦੇ ਵੀ ਲੋਕ ਇਸ ਤਰ੍ਹਾਂ ਜਿਹੜੀ ਸਾਡੀ ਬਹੁਤ ਵਧੀਆ ਮਾਣ ਦਿੱਤਾ। ਅੱਜ ਦੀ ਚੋਣ ਦੇਖੋ ਜੋ ਹੈ ਇਹ ਸਾਰੇ ਸ਼ਹਿਰ ਦੇ ਭਲੇ ਦੇ ਵਾਸਤੇ, ਡਿਵੈਲਪਮੈਂਟ ਵਾਸਤੇ ਕੀਤੀ ਗਈ ਹੈ, ਸਾਰਾ ਸ਼ਹਿਰ ਹੀ ਮੇਰਾ। ਕਈ ਲੋਕੀ ਆਵਾਜ਼ਾਂ ਉੱਠਦੀਆਂ ਸੀਗੀਆਂ ਕਿ ਬਈ ਜਮਾਲਪੁਰਾ ਕਿਲਾ ਆਜ ਹੋਰ ਸਾਰਾ ਸ਼ਹਿਰ ਹੀ ਮੇਰਾ। ਜਮਾਲਪੁਰੇ ਨੂੰ ਪਹਿਲਾਂ ਅਸੀਂ 3 ਪ੍ਰਧਾਨ ਦੇ ਚੁੱਕੇ, ਇੱਕ ਕਿਲੇ ਨੂੰ ਦੇ ਚੁੱਕੇ, ਹੁਣ ਇਹਨਾਂ ਨੂੰ ਸਮਝਦਾਰੀ ਕਰਕੇ ਚੁਣਿਆ ਗਿਆ ਤਾਂ ਕਿ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ। ਮੇਨ ਸੀ ਸ਼ਹਿਰ ਦੀ ਡਿਵੈਲਪਮੈਂਟ, ਸ਼ਹਿਰ ਦੀ ਡਿਵੈਲਪਮੈਂਟ ਸਾਰੇ ਐਮ ਸੀ ਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਥ ਦਿੱਤਾ ਇਹਨਾਂ ਦਾ, ਇਹਨਾਂ ਨੂੰ ਚੁਣਿਆ। ਔਰ ਮੈਂ ਉਮੀਦ ਕਰਦੇ ਹਾਂ ਕਿ ਆਪਣੀ ਜ਼ਿੰਮੇਵਾਰੀ ਨਸਰੀਨ ਬਹੁਤ ਅੱਛੇ ਤਰੀਕੇ ਨਾਲ ਨਿਭਾਏਗੀ ਔਰ ਅਸੀਂ ਸਾਰੇ ਮਿਲ ਕੇ ਇਹਦਾ ਸਾਥ ਦਾਂਗੇ। ਜ਼ਰੂਰ ਤੇਜ਼ ਹੋਏਗੀ, ਤਜਰਬੇਕਾਰ ਨੇ, ਰਫਤਾਰ ਅਸੀਂ ਵੀ ਮਿਲ ਕੇ ਹੁਣੇ ਪ੍ਰਧਾਨ ਬਣ ਗਏ, ਖੁਦ ਵੀ ਤਜਰਬਾ ਹੈ ਤਾਂ ਰਫਤਾਰ ਜ਼ਰੂਰ ਤੇਜ਼ ਹੋਏਗੀ। ਮੈਡਮ ਜੋ ਰੈਕੋਰਡ ਵਾਲਾ ਇੰਟਰਵਿਊ ਹੈ ਉਹ ਵੀ ਜਲਦੀ ਕਰ ਦਾਂਗੇ। ਮੈਡਮ ਰਜੀਆ ਸੁਲਤਾਨਾ। ਮਸ਼ਹੂਰ ਬਾਲੀਵੁੱਡ ਸਟਾਰ ਸੋਨੂ ਸੂਦ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪੁੱਜੇ। ਇੱਥੇ ਉਹਨਾਂ ਗੁਰੂ ਘਰ ਤੋਂ ਆਸ਼ੀਰਵਾਦ ਲਿਆ ਅਤੇ ਉੱਥੇ ਉਹਨਾਂ ਕੀਰਤਨ ਦੀ ਇਲਾਜ ਬਾਣੀ ਦਾ ਆਨੰਦ ਮਾਣਿਆ। ਅੱਛਾ, ਮੈਨੂੰ ਲੱਗਦਾ ਕਿ ਅਸੀਂ ਅੱਜ ਬਹੁਤ ਵੱਡੀ ਦੇਸ਼ ਦੀ ਸਾਰਿਆਂ ਨਾਲੋਂ ਵੱਡੀ ਵੈਕਸੀਨ ਡਰਾਈਵ ਸ਼ੁਰੂ ਕਰ ਰਹੇ ਜਿੱਥੇ ਸਾਰਿਆਂ ਨੂੰ ਵੈਕਸੀਨ ਦਿੱਤੀ ਹੈ ਸੰਜੀਵਨੀ, ਔਰ ਮੈਨੂੰ ਲੱਗਦਾ ਕਿ ਅੱਜ ਹਰਿਮੰਦਰ ਸਾਹਿਬ ਆ ਕੇ ਬਲੈਸਿੰਗਸ ਲੈ ਕੇ ਇੱਥੋਂ ਸ਼ੁਰੂਆਤ ਹੋਈ ਅਤੇ ਬੜਾ ਸਪੈਸ਼ਲ ਫੀਲ ਹੋ ਰਿਹਾ। ਔਰ ਜਦੋਂ ਵੀ ਜ਼ਿੰਦਗੀ ਦੀ ਵੱਡੀ ਤੋਂ ਵੱਡੀ ਸ਼ੁਰੂ ਕੀਤੀ ਹੈ ਕੋਈ ਮੁਹਿੰਮ ਹਰਿਮੰਦਰ ਸਾਹਿਬ ਤੋਂ ਸ਼ੁਰੂ ਕੀਤੀ ਹੈ। ਸਰ ਕੀ ਅਰਦਾਸ ਕਰਤੀ ਇੱਥੇ ਆ ਕੇ ਜਿਹੜੀ ਕਰੋਨਾ ਮਹਾਮਾਰੀ ਚੱਲ ਰਹੀ ਹੈ? ਮੈਂ ਉਹੀ ਕਹਿ ਰਿਹਾ ਕਿ ਸਾਰਿਆਂ ਨੂੰ ਰੱਬ ਚੰਗੀਆਂ ਸਿਹਤਾਂ ਬਖਸ਼ੇ ਔਰ ਦੇਸ਼ ਨੂੰ ਇੱਕ ਨਵਾਂ ਰੂਪ ਦੇ। ਸਾਡੇ ਪੰਜਾਬੀ ਭਰਾਵਾਂ ਨੇ ਬਹੁਤ ਮਿਹਨਤ ਕੀਤੀ ਹੈ, ਲੋਕਾਂ ਦੀ ਬੜੀ ਸੇਵਾ ਕੀਤੀ ਹੈ ਪੂਰੇ ਕੋਰੋਨਾ ਦੇ ਦੌਰ 'ਚ, ਅਤੇ ਮੈਂ ਇਹੀ ਕਹਾਂਗੀ ਕਿ ਸਾਰੇ ਫੈਮਿਲੀ ਸੇਫ ਰਹਿਣ ਔਰ ਜਲਦ ਤੋਂ ਜਲਦ ਅਸੀਂ ਇਸ ਮਹਾਮਾਰੀ ਤੋਂ ਬਾਹਰ ਨਿਕਲ ਸਕੀਏ। ਸਰ ਦੇਸ਼ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਕਿਸਾਨ ਅੰਦੋਲਨ ਨੂੰ ਲੱਗ ਕੇ? ਕੀ ਕਹਿਣਾ ਨਹੀਂ, ਦੇਖੀ ਮੈਨੂੰ ਇਹੀ ਲੱਗਦਾ ਕਿ ਜੋ ਵੀ ਹੈ ਜਲਦ ਤੋਂ ਜਲਦ ਕੋਈ ਨਾ ਕੋਈ ਰਾਸਤਾ ਨਿਕਲਣਾ ਚਾਹੀਦਾ ਤਾਂ ਕਿ ਸਾਰੇ ਵਾਪਸ ਆਪਣੇ ਘਰਾਂ 'ਚ ਆ ਸਕਣ, ਸਾਰਿਆਂ ਨੂੰ ਉਹਨਾਂ ਦੇ ਹੱਕ ਮਿਲ ਸਕਣ, ਔਰ ਜ਼ਰੂਰ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਲੋਕਾਂ ਨੂੰ ਕੀ ਅਪੀਲ ਕਰਦੇ ਕੋਰੋਨਾ ਵਾਇਰਸ ਦੇ ਪ੍ਰਕੋਪ ਨੂੰ ਲੈਣ ਲਈ? ਉਹੀ ਕਹਿੰਦੇ ਕਿ ਸੇਫ ਰੱਖੋ ਆਪਣੇ ਆਪ ਨੂੰ, ਮਾਸਕ ਜ਼ਰੂਰ ਪਹਿਨੋ ਜਦੋਂ ਵੀ ਬਾਹਰ ਜਾਂਦੇ ਹੋ, ਸੈਨੇਟਾਈਜ਼ ਕਰਦੇ ਰਹੋ, ਔਰ ਤਾਂ ਹੀ ਆਪਾਂ ਮਿਲ ਕੇ ਹੀ ਇਸ ਜਿਹੜੀ ਬਿਮਾਰੀ ਹੈ ਇਹਨੂੰ ਹਰਾ ਸਕਦੇ। ਕੋਰੋਨਾ ਨੂੰ ਲੈ ਕੇ ਕੋਈ ਪਿਕਚਰ ਬਣਾਉਣ ਦੀ ਸੋਚੀ? ਨਹੀਂ, ਆਈ ਥਿੰਕ ਹੋਈ ਕੋਈ ਫਿਲਮ ਦਾ ਕੋਈ ਵਿਚਾਰ। ਸੋ ਹੁਣ ਅੱਜ ਦੀਆਂ ਖਬਰਾਂ ਸਮਾਪਤ ਕਰਦੇ ਹਾਂ, ਧੰਨਵਾਦ।